ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਕੱਲ੍ਹ ਅਸੀਂ ਇਹ ਕੇਸ ਰਜਿਸਟਰ ਕਰ ਲਿਆ ਹੈ। FIR ਨੰਬਰ 149 ਹੈਗੀ ਹੈ 2019 ਦੀ, ਲਾਹੌਰੀ ਗੇਟ ਥਾਣੇ ਦੀ, ਅੰਡਰ ਸੈਕਸ਼ਨ 295A 323 341 148 149 IPC। ਅਤੇ ਇਹਦੇ 'ਚ ਜਿਹੜਾ ਐਕਿਊਜ਼ਡ ਆ ਵਿੱਕੀ, ਅਤੇ ਜਿਹੜਾ ਇਹਦੇ 'ਚ ਮੁੰਡਾ ਸੀ ਜਿਹਦੀ ਕੁੱਟਮਾਰ ਹੋਈ ਸੀ ਉਹਦਾ ਨਾਮ ਗਗਨਦੀਪ ਹੈਗਾ ਹੈ। ਅਤੇ ਇੱਕ ਯੂਨਾਈਟਿਡ ਸਿੱਖ ਫੈਡਰੇਸ਼ਨ ਜਥੇਬੰਦੀ ਦਾ ਡੈਲੀਗੇਸ਼ਨ ਵੀ ਸਾਨੂੰ ਮਿਲਿਆ ਸੀ। ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਬਣਦੀ ਧਰਾਵਾਂ ਦੇ ਅੰਦਰ ਅਸੀਂ ਇਹ ਕੇਸ ਰਜਿਸਟਰ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ, ਕੁਝ ਦਿਨ ਪਹਿਲਾਂ ਪਟਿਆਲੇ ਗੁਰਬਖਸ਼ ਕਾਲੋਨੀ ਦੇ ਵਿੱਚ ਇੱਕ ਗੁਰਸਿੱਖ ਨੌਜਵਾਨ ਦੀ ਕੁੱਟਮਾਰ ਦਾ ਮਾਮਲਾ ਬਹੁਤ ਗਰਮਾਇਆ ਸੀ। ਇਸ ਮਾਮਲੇ ਦੇ ਵਿੱਚ ਸਿੱਖ ਜਥੇਬੰਦੀਆਂ ਸਾਰੀਆਂ ਇਕਜੁੱਟ ਉਦੋਂ ਹੋਈਆਂ ਜਦੋਂ ਇਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ, ਅਤੇ ਜਿੱਦਾਂ ਹੀ ਸਿੱਖ ਜਗਤ ਨੇ ਇੱਕ ਗੁਰਸਿੱਖ ਨੌਜਵਾਨ ਨੂੰ ਬੁਰੀ ਤਰ੍ਹਾਂ ਨਾਲ ਕੁੱਟ ਖਾਂਦਿਆਂ ਮਾਰ ਖਾਂਦਿਆਂ ਵੇਖਿਆ, ਜਿਸ ਨੂੰ ਬਾਲਾਂ ਤੋਂ ਫੜ ਕੇ ਘੜੀਸਿਆ ਜਾ ਰਿਹਾ ਸੀ, ਜਿਸ ਦੀ ਦਸਤਾਰ ਦੀ ਬੇਅਦਬੀ ਹੋਈ, ਕਕਾਰਾਂ ਦੀ ਬੇਅਦਬੀ ਹੋਈ, ਤਾਂ ਸਿੱਖ ਜਥੇਬੰਦੀਆਂ ਤੋਂ ਰਿਹਾ ਨਹੀਂ ਗਿਆ, ਕਿਉਂਕਿ ਇਹ ਨੌਜਵਾਨ ਬਿਲਕੁਲ ਬੇਕਸੂਰ ਸੀ, ਜੋ ਬਿਮਾਰ ਸੀ, ਜਿਸਨੇ ਆਪਣੀ ਸਾਰੀ ਹੱਡ ਬੀਤੀ ਸਾਡੇ ਸ਼ੋਅ ਵਿੱਚ ਤੁਹਾਡੇ ਰੂਬਰੂ ਵੀ ਰੱਖੀ ਸੀ। ਪਹਿਲਾਂ ਤਾਂ ਪੁਲਿਸ ਇਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਸੀ, ਪਰ ਜਦੋਂ ਸਿੱਖ ਜਥੇਬੰਦੀਆਂ ਅਤੇ ਯੂਨਾਈਟਿਡ ਸਿੱਖ ਪਾਰਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਜਪੁਰਾ ਨੇ SPCT ਨੂੰ ਇਸ ਮਾਮਲੇ ਬਾਰੇ ਜਾਣੂ ਕਰਵਾ ਕੇ ਇੱਕ ਮੰਗ ਪੱਤਰ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਸੀ, ਤੇ ਹੁਣ ਪੁਲਿਸ ਦੇ ਵੱਲੋਂ ਮਕਾਨ ਮਾਲਕ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਦੋਸ਼ੀਆਂ ਨੂੰ ਜਲਦ ਫੜ ਲਿੱਤਾ ਜਾਵੇਗਾ। ਇਹ ਅਰਾਊਂਡ 3 ਦਿਨਾਂ ਪਹਿਲਾਂ ਜੀ ਗੁਰਬਖਸ਼ ਕਲੋਨੀ PS ਲਾਹੌਰੀ ਗੇਟ ਪਟਿਆਲਾ 'ਚ ਇੱਕ ਕੁੱਟਮਾਰ ਦੀ ਵਾਰਦਾਤ ਹੋਈ ਸੀ, ਜਿਹਦੇ 'ਚ ਇੱਕ ਕਿਰਾਏਦਾਰ ਸਿੱਖ ਨੌਜਵਾਨ ਨੂੰ ਮਕਾਨ ਮਾਲਕ ਨੇ ਕਾਫੀ ਕੁੱਟਮਾਰ ਕੀਤੀ ਸੀ, ਅਤੇ ਉਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ 'ਚ ਸਿੱਖ ਨੌਜਵਾਨ ਦੇ ਉਹਨੂੰ ਕੁੱਟਦੇ ਹੋਏ ਦਿਸਦੇ ਆ, ਉਹਦੇ ਕੇਸਾਂ ਦੀ ਬੇਅਦਬੀ ਕਰਦੇ ਹੋਏ ਉਹ ਬੰਦਾ ਦਿਸਦਾ ਆ। ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਕੱਲ੍ਹ ਅਸੀਂ ਇਹ ਕੇਸ ਰਜਿਸਟਰ ਕਰ ਲਿਆ ਆ। FIR ਨੰਬਰ 149 ਹੈਗੀ ਆ 2019 ਦੀ, ਲਾਹੌਰੀ ਗੇਟ ਥਾਣੇ ਦੀ, ਅੰਡਰ ਸੈਕਸ਼ਨ 295A 323 341 148 149 IPC। ਅਤੇ ਇਹਦੇ 'ਚ ਜਿਹੜਾ ਐਕਿਊਜ਼ਡ ਆ ਵਿੱਕੀ, ਅਤੇ ਜਿਹੜਾ ਇਹਦੇ 'ਚ ਮੁੰਡਾ ਸੀ ਜਿਹਦੀ ਕੁੱਟਮਾਰ ਹੋਈ ਸੀ ਉਹਦਾ ਨਾਮ ਗਗਨਦੀਪ ਹੈਗਾ ਹੈ। ਅਤੇ ਇੱਕ ਯੂਨਾਈਟਿਡ ਸਿੱਖ ਫੈਡਰੇਸ਼ਨ ਜਥੇਬੰਦੀ ਦਾ ਡੈਲੀਗੇਸ਼ਨ ਵੀ ਸਾਨੂੰ ਮਿਲਿਆ ਸੀ। ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਬਣਦੀ ਧਰਾਵਾਂ ਦੇ ਅੰਦਰ ਅਸੀਂ ਇਹ ਕੇਸ ਰਜਿਸਟਰ ਕਰ ਲਿਆ। ਇਹਨਾਂ ਦੀ ਆਪਸੀ ਕਈ ਦਿਨਾਂ ਦੀ ਕੋਈ ਤੂੰ ਤੂੰ ਮੈਂ ਹੁੰਦੀ ਸੀ ਜੀ, ਅਤੇ ਉਸ ਦਿਨ ਫਾਈਨਲੀ ਲੜਾਈ 'ਚ ਕਲਮੀਨੇਟ ਕਰ ਗਈ ਸੀ। ਅਜੇ ਅਸੀਂ ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਜੀ, ਸਾਨੂੰ ਉਮੀਦ ਹੈ ਜਲਦੀ ਅਸੀਂ ਕਰ ਲਾਂਗੇ ਸਾਰਾ ਕੁਛ। ਗੁਰਪਿਆਰੋ, ਇੱਥੇ ਜ਼ਿਕਰਯੋਗ ਹੈ ਕਿ ਜਿਸ ਗੁਰਸਿੱਖ ਨੌਜਵਾਨ ਦੀ ਮਾਰ ਕੁੱਟ ਕੀਤੀ ਗਈ ਸੀ ਉਸਨੂੰ ਪੱਥਰੀ ਦੀ ਤਕਲੀਫ ਸੀ, ਜਿਸ ਦੇ ਚੱਲਦਿਆਂ ਉਸਨੂੰ ਬਾਰ ਬਾਰ ਪਿਸ਼ਾਬ ਆ ਰਿਹਾ ਸੀ, ਅਤੇ ਉਹ ਜਿਸ ਮਕਾਨ ਦੇ ਵਿੱਚ ਕਿਰਾਏ 'ਤੇ ਰਹਿੰਦਾ ਸੀ, ਜੋ ਪੋਰਸ਼ਨ ਉਹਨਾਂ ਨੂੰ ਕਿਰਾਏ 'ਤੇ ਦਿੱਤਾ ਗਿਆ ਸੀ, ਉਸੇ ਪੋਰਸ਼ਨ ਦੇ ਵਿੱਚ ਸਾਹਮਣੇ ਬਣੇ ਬਾਥਰੂਮ 'ਚ ਬਾਰ ਬਾਰ ਉਹ ਪਿਸ਼ਾਬ ਕਰਨ ਜਾ ਰਿਹਾ ਸੀ, ਅਤੇ ਮਕਾਨ ਮਾਲਕ ਵੱਲੋਂ ਇਹ ਵਿਰੋਧ ਕੀਤਾ ਗਿਆ ਕਿ ਕਸ਼ਹਿਰਾ ਪਾ ਕੇ ਤੂੰ ਬਾਰ ਬਾਰ ਬਾਥਰੂਮ ਕਿਉਂ ਜਾ ਰਿਹਾ ਹੈ। ਜਦੋਂ ਇਸ ਪੀੜਿਤ ਨੇ ਮਕਾਨ ਮਾਲਕ ਨੂੰ ਦੱਸਿਆ ਕਿ ਉਸਨੂੰ ਇਹ ਤਕਲੀਫ ਹੈ, ਤਾਂ ਉਹਨਾਂ ਨੇ ਕੋਈ ਗੱਲ ਨਾ ਸੁਣਦਿਆਂ ਹੋਇਆਂ ਇਸ ਬਿਮਾਰ ਬੱਚੇ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਜਦੋਂ ਪਰਿਵਾਰਕ ਮੈਂਬਰਾਂ ਨੇ ਇਸ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਦੀ ਵੀ ਮਾਰ ਕੁੱਟ ਕੀਤੀ ਗਈ। ਉਹਨਾਂ ਨੂੰ
ਨੂੰ ਵੀ ਜ਼ਲੀਲ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਜਿਹੇ ਲੋਕਾਂ ਉੱਤੇ ਸਖ਼ਤ ਤੋਂ ਸਖ਼ਤ ਕਾਰਵਾਈ ਸਖ਼ਤ ਤੋਂ ਸਖ਼ਤ ਧਾਰਾਵਾਂ ਦੇ ਵਿੱਚ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਕਿਸੇ ਦੀ ਹਿੰਮਤ ਨਾ ਪੈ ਸਕੇ ਕਿਸੇ ਬਿਮਾਰ ਬੱਚੇ ਉੱਤੇ ਅਜਿਹਾ ਅੱਤਿਆਚਾਰ ਕਰਨ ਦੀ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ, ਕਿਸੇ ਦੇ ਉੱਤੇ ਅਜਿਹੀ ਤਸ਼ੱਦਤ ਢਾਣ ਦੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਗੁਰਬਾਣੀ ਅਖੰਡ ਬਾਣੀ ਵਾਸਤੇ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਅਤੇ ਨੋਟੀਫਿਕੇਸ਼ਨ ਵਾਸਤੇ ਬੈਲ ਨੂੰ ਰਿੰਗ ਕਰੋ।